ईवन पंजाबी टीवी देख रहे हो तुसी ते मैं हां तुहाडे नाल अनीता शर्मा। बीते दिनी मुख्यमंत्री भगवंत मान पिंड मुल्लियांवाला विखे पहुंचे अते बारिश कारण होए नुकसान का जायजा लिया। हालांकि इस मौके प्रशासन के वल्लों पानी के निकास का काम शुरू कर दिता गया सी, जो कि बाद दे विचों बंद कर दिता गया, जिसके कारण कि पिंड के हालात उत्थी पहुँच गए हैं। तो हुण इस मौके कांग्रेसी वर्करां दे वल्लों साबका विधायक रमिंदर सिंह आंवला नूं अपील की गई है कि समस्या का जल्द तो जल्द हल किया जाए। हाँ जी, की नाम है जी, किहड़ा पिंड है तुहाडा? गुरमीत सिंह, पिंड मूलियांवाला जी। बीते दिन भगवंत मान तुहाडे पिंड आए थे तो उस दिन इतने एक पखा लगे होया सी पानी लिफ्ट करने वाला, तो आज दिखाई नहीं दे रहा जी। गोंगलुओं तो मिट्टी झाड़ गया जी, दो दिन तीजे दिन बाद पट के लै गए जी। कौन लै गए पट के? महकमे वाली लगाए है जी। तो आश्वासन दे गया सी तुहानू सारा जिहड़ा पानी उह लिफ्ट करके कढ़ देंगे, सुकावांगे सारे एरिया? आ वेख लो जी, कढ़ तां तुहाडे सामने ही है, कोई एवं झूठ ही मार के बिल्कुल थोड़े सामने पिया जी। नुकसान हो गया, नरमा सारा गया, झोने का भी नुकसान होया, तो देना लेना किने आ सानू, तो यह भी गरदौरियाँ हो के मुआवजा मिल जाए, पर वह भी नहीं मिलना, भी वाला भी नहीं सानू मिलेगा। ये भी 2020 खराबा होया सीगा, कि उहदा मुआवजा तुहानू मिल गया जी? नहीं मिले जी, बड़े धरने लाए जी, कोई MLA गोल्डी भी साढ़े नाल बहिंदा रहे, उदो MLA नहीं सी, पर लारे ही मिले है जी, किसी ने नहीं दिता है, लीडर तकरीबन सारे एको जी है जी। किन्ना कु रकबा तुहाडे पिंड दा जिहड़ा मींह दे भेड़ चढ़िया जी? तकरीबन जी आ जिहड़ा बंब वाली साइड है, सारी भेड़ चढ़ गई है जी। किहड़ी फसल ज़्यादा सीगी इत्थे तुहाडे? नरमा ही ज़्यादा सीगा जी। किन्ना कु नुकसान पर किले दा मानदे हो तुसीं होया? सारे 100% है जी नरमा, नरमा तो बचे ही नहीं, झोना भी कई थावां ते डुब्बे पए आ, तुहानू विखा दिंदे आ खेत जाके। मांग की करदे प्रशासन जी? साडी गरदौरी करके सानू अपना मुआवजा दिता जावे, ते आ पानी है जिहड़ा कढ़िया जावे इहनां नाल। तो अगे MLA आवला सी, उहनां ने तिन्नां दिनां च पानी कढ़ाता सीगा जी, साडा सुखबीर जी रहे उहनां ने भी कढ़वाता सी, ऐतकी साडी पुछ गिछ ही नहीं। अजी तां आखिया सरकार नवीं आई आ, कम्म वधिया होणगे, पर लारी रह गए। सानू तां कणकां दा झोरा जी। बाई जी, की नाम आ, किहड़ा पिंड आ तुहाडा जी? मेरा नाम लखविंदर सिंह, साबका सरपंच मूलियांवाला जी, पिंड मूलियांवाला जी। तो बीते दिन इतने तुहाडे पिंड मूलियांवाले च सरदार भगवंत सिंह मान मुख्यमंत्री पंजाब आए थे? हाँ जी। तो की आश्वासन दे के गए उस पिंड में? CM साहब कुछ दिन पहला आए थे जी, सानू यह विश्वास दवा के गए थे कि पानी तुहाडा जिहड़ा लिफ्ट करके असी ड्रेन च सट्टांगे। उसके बावजूद एक पखा उन्होंने लाया सी जी, वो दो दिन चलिया जी, दो दिनों बाद पखा भी आपका पट के लै गए ने जी। हुण असी गुजारिश साबका विधायक साढ़े जो रमिंदर आवला जी ने उन्होंने की सी कि साडा यह पानी का जो लिफ्ट करके सानू उतों पहुँचाया जाए। उन्होंने अज सानू दिता टाइम जी, वो आ रहे हैं तो लिफ्टिंग करके इन पानी फसल बचाई जा सकन जी। जो तुसीं दस्या जी, जिहड़ा ना दो दिन पहला जिहड़ा भगवंत मान दे आउण ते एक पंप लाया सी पानी लिफ्टिंग वास्ते, ओह कौन लै गए, किधर गया चला जी? ओह जी, इन्हां ने जिहड़े आम आदमी पार्टी दे जो करता धरता ने उन्होंने ही लाया सी जी, ओही आउंदा लै गए ने जी, कोई किसे नूं पता नहीं जी। की मानदे जी कि इक ड्रामा सी जी? इक सानूं तां ड्रामा ही लग रिहा जी, जो कि हुण देख लो तुसीं कितें वी नहीं, नेड़े तेड़े पखा दिस रिहा सानूं, तां कोई पानी ना कोई लिफ्ट हो रिहा ना कोई रिहा जी मूलियांवाले जी। ਕਿਹੜੇ ਕਿਹੜੇ ਪਿੰਡਾਂ ਦਾ ਇਧਰ ਪਾਣੀ ਤੁਹਾਨੂੰ ਲੱਗਦਾ ਕਿ ਇਧਰ ਆ ਰਿਹਾ? ਸਾਡੇ ਪਿੱਛੇ ਟਿੱਪਾਂ ਵਾਲਾ ਜੀ, ਪੰਨੀ ਵਾਲਾ, ਦੋਨਾਂ ਪੰਨੀ ਵਾਲਾ ਆ ਰਿਹਾ, ਪਿੰਡਾਂ ਦਾ ਪਿੱਛੇ ਆ ਰਿਹਾ ਜੀ। ਤੇ ਕੀ ਅਪੀਲ ਕੀ ਕਰੋਗੇ ਪ੍ਰਸ਼ਾਸਨ ਨੂੰ? ਪ੍ਰਸ਼ਾਸਨ ਨੂੰ ਸਾਡੀ ਤਾਂ ਇਹੀ ਅਪੀਲ ਹੈ ਜੀ, ਸਾਡਾ ਜਿਹੜਾ ਪਾਣੀ ਹੈ ਫਸਲਾਂ ਬਚਾਈਆਂ ਜਾਣ ਜਿਹੜੀਆਂ ਹੁਣ ਬਰਬਾਦ ਹੋ ਰਹੀਆਂ ਨੇ। ਪੰਨੀ ਵਾਲਾ ਪਾਣੀ ਬੰਦ ਹੋਣਾ ਚਾਹੀਦਾ ਜੀ। ਹਾਂਜੀ, ਪੰਨੀ ਵਾਲ ਦਾ ਪਾਣੀ ਜਿਹੜਾ ਹੁੰਦਾ ਸਾਡੇ ਵਾਲੇ ਬੰਦ ਹੋਣਾ ਚਾਹੀਦਾ ਜੀ, ਪੰਨੀ ਵਾਲਾ ਸਾਨੂੰ ਡੋਬੀ ਜਾਂਦਾ ਜੀ, ਸਾਨੂੰ ਹਰ ਸਾਲ 2020 ਚ ਸਾਨੂੰ ਡੋਬਤਾ, 2022 ਚ ਸਾਨੂੰ ਡੋਬਤਾ ਜੀ, ਸਾਨੂੰ ਪੰਨੀ ਵਾਲਾ ਪਾਣੀ ਡੋਬੀ ਜਾਂਦਾ ਜੀ। ਪੰਨੀ ਵਾਲੇ ਮੋਟਰਾਂ ਜੀ
भी 25 मोटर चलती है। अगे जाके वेखो जी सेम वाले दो मोटर पानी निकलता है, बाकी सारिया मोटर का पानी साढ़े खेत च पी जाता जी। अगे खाले की निकासी है नहीं, प्रशासन भी असं कई बार हदायत कर चुके हैं पर किसी की कोई सुनवाई नहीं हो रही जी। सारा ओवर हो रहा जी, जिहड़ा खाल बनिया नाल नाल सड़क दे अगे ड्रेन च पानी जा नहीं रहा जी, इत्थे ओवरफ्लो हो रहा सारा नाल नाल मूलियां दा रकबा खराब हो गया जी। सेम किन्ना क रकम है जी तुहाडे पिंड दा जिहड़ा है जिहड़ा? तकरीबन 150 किला है जी, नाल घरां दे नाल नाल भी पानी लग रहा जी, सारे नाल गरीबां दे मकान ने जी वह भी डिग रहे ने। ਕੋਈ ਉਹ ਵੀ ਪ੍ਰਭਾਵਿਤ ਹੋਏ ਤੁਹਾਡੇ ਪਿੰਡ ਗਰੀਬਾਂ ਦੇ ਮਕਾਨ ਕੁਝ? ਬਿਲਕੁਲ ਜੀ, ਨਾਲ ਕੰਧਾਂ ਕੁੰਧਾਂ ਸਾਰਾ ਸਾਰੇ ਹੋ ਹੀ ਜਾਂਦੇ ਨੇ, ਅਜੇ ਘਟਾੜਿਆ ਡਿੱਗੀ ਜਾਂਦੀਆਂ ਨੇ ਜੀ, ਅਜੇ ਵੀ ਪਾਣੀ ਆਈ ਜਾਂਦਾ। ਹਾਂਜੀ, ਨਰਮਾ ਤਾਂ ਬਿਲਕੁਲ ਹੀ ਗਿਆ ਜੀ। ਹਾਂਜੀ, ਕੀ ਨਾਮ ਆ ਜੀ ਤੁਹਾਡਾ? ਹਰਮਿੰਦਰ ਸਿੰਘ ਸੰਧੂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਮਿੰਦਰ ਆਮਲਾ ਜੀ ਆਏ ਸੀ ਸਾਬਕਾ ਵਿਧਾਇਕ ਜਲਾਲਾਬਾਦ, ਉਹ ਤਰਪਾਲਾਂ ਤੇ ਉਹ ਦੇ ਕੇ ਗਏ ਆ, ਉਹਦੇ ਬਾਰੇ ਕੀ ਕਹੋਗੇ? ਦੇਖੋ ਜੀ, ਗੱਲ ਇਹ ਆ ਵੀ ਅੱਜ ਤੱਕ MLA ਸਾਹਿਬ ਸਾਬਕਾ ਕਿੱਥੇ ਸਨ? ਅੱਜ ਬਾਰਿਸ਼ ਪਈ ਨੂੰ ਕਿੰਨੇ ਦਿਨ ਹੋ ਗਏ ਪਹਿਲੀ ਬਾਰਿਸ਼ ਪਈ ਨੂੰ, ਔਰ ਪਹਿਲੀ ਬਾਰਿਸ਼ ਨਾਲ ਹੀ ਜਿਹੜਾ ਸਾਡੇ ਬਹੁਤ ਭਾਰੀ ਨੁਕਸਾਨ ਹੋ ਗਿਆ ਸੀ, ਔਰ ਉਸ ਤੋਂ ਬਾਅਦ ਮਤਲਬ ਜਦੋਂ ਅਸੀਂ MLA ਸਾਹਿਬ ਨਾਲ ਗੱਲ ਕੀਤੀ, ਜਗਦੀਪ ਸਾਡੇ MLA ਗੋਲਡੀ ਕੰਬੋਚੀ ਨਾਲ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਆਪਾਂ ਜਲਦੀ ਹੀ CM ਸਾਹਿਬ ਨਾਲ ਗੱਲ ਕਰਾਂਗੇ, ਔਰ ਉਹਨਾਂ ਨੇ ਗੱਲ ਕੀਤੀ ਅਤੇ CM ਸਾਹਿਬ ਸਾਡੇ ਕੋਲ ਵੀ ਪਹੁੰਚੇ, ਸਾਡੇ ਪਿੰਡ ਵੀ ਪਹੁੰਚੇ, ਨਗਰ ਦੇ ਵਿੱਚ ਪਹੁੰਚੇ। ਅਸੀਂ ਇਸ ਗੱਲ ਤੋਂ ਚਲੋ ਕੁਦਰਤ ਕਰੋਪੀ ਏ, ਉਹਨੂੰ ਕੋਈ ਟਾਲ ਨਹੀਂ ਸਕਦਾ, ਪਰ ਇੱਕ ਗੱਲ ਇਹ ਬਹੁਤ ਵਧੀਆ ਕਿ ਪਹਿਲੀ ਵਾਰ ਜਦੋਂ ਦੇ ਅਸੀਂ ਜੰਮੇ ਪਲੇ ਹਾਂ, ਪਹਿਲੀ ਵਾਰ ਇਹ ਹੋਇਆ ਕਿ CM ਸਾਹਿਬ ਖੁਦ ਜਾਇਜ਼ਾ ਲੈਣ ਆਏ ਆ, ਸਾਡੇ ਪਿੰਡ ਦਾ, ਸਾਡੀਆਂ ਫਸਲਾਂ ਦਾ, ਸਾਡਾ ਹਾਲ ਚਾਲ ਪੁੱਛਣ ਆਏ ਆ। ਅਸੀਂ ਉਹਨਾਂ ਦਾ ਦਿਲ ਦੀਆਂ ਗਰਾਈਆਂ 'ਚੋਂ ਔਰ MLA ਸਾਹਿਬ ਦੀਆਂ ਦਿਲ ਦੀਆਂ ਗਰਾਈਆਂ 'ਚੋਂ ਧੰਨਵਾਦ ਕਰਦੇ ਹਾਂ। ਔਰ ਦੂਜੀ ਗੱਲ, ਜਿਹੜੀ ਕਾਂਗਰਸ ਪਾਰਟੀ ਨਾਟਕ ਖੇਡ ਰਹੀ ਹੈ, ਇਹ ਸਿਰਫ ਨਾਟਕ ਖੇਡ ਰਹੀਆਂ ਨੇ। ਦੇਖੋ, ਇੱਥੇ ਬਿਲਕੁਲ ਪੱਖਾ ਚੱਲ ਰਿਹਾ ਸੀ ਜਿਹੜਾ ਲਿਫਟ ਕਰ ਰਿਹਾ ਸੀ ਪਾਣੀ ਨੂੰ, ਔਰ ਉਹਦੇ ਵਿੱਚ ਕੀ ਹੈ ਕਿ ਨਹਿਰ ਆਉਣ ਕਰਕੇ, ਤੁਹਾਨੂੰ ਦਿਖਾ ਵੀ ਦਿੰਦੇ, ਇੱਧਰ ਦੇਖੋ ਤੁਸੀਂ ਮੇਰੇ ਨਾਲ ਨਾਲ, ਕਿ ਪਾਣੀ ਜਿਹੜਾ ਲਿਫਟ ਅਸੀਂ ਇਸ ਮੋਗੇ ਰਾਹੀਂ ਕਰਦੇ ਸਾਂ, ਔਰ ਜੇ ਉਹਦੇ ਵਿੱਚ ਦੋ ਪੱਖੇ ਚਲਾਉਂਦੇ ਸਾਂ, ਇਹਦੇ ਵਿੱਚ ਕਰਦੇ ਸਾਂ, ਜੇ ਉਹਦੇ ਵਿੱਚ ਅਸੀਂ ਦੋ ਪੱਖੇ ਚਲਾਉਂਦੇ ਸਾਂ ਤਾਂ ਉੱਤੋਂ ਉੱਛਲ ਜਾਂਦਾ ਸੀ, ਉਹਦੇ ਕਰਕੇ ਇੱਕ ਟਰੈਕਟਰ ਇੱਥੇ ਬਿਲਕੁਲ ਕੋਲ ਖੜਾ ਰਿਹਾ, ਫਿਰ ਅਸੀਂ ਜਦੋਂ ਨਹੀਂ ਚੱਲਿਆ ਉਹਨੂੰ ਵਾਪਸ ਭੇਜਤਾ, ਇੱਕ ਪ੍ਰੋਪਰ ਚੱਲ ਰਿਹਾ ਸੀ ਇੱਥੇ। ਕੱਲ੍ਹ ਜਦੋਂ ਬਾਰਿਸ਼ ਲਗਾਤਾਰ ਹੁੰਦੀ ਰਹੀ, ਬਾਰਿਸ਼ ਲਗਾਤਾਰ ਹੋਣ ਦੇ ਵਿੱਚ ਉਹਦੀਆਂ ਜਿਹੜੀਆਂ ਬੈਲਟਾਂ ਸੀ ਉਹ ਸਲਿੱਪ ਹੋ ਗਈਆਂ, ਸਲਿੱਪ ਹੋਣ ਕਰਕੇ ਤੋਲੀ ਜਗ੍ਹਾ ਹੋਣ ਕਰਕੇ ਉਹ ਇੱਥੇ ਟੇਢਾ ਹੋ ਗਿਆ, ਟੇਢਾ ਹੋਣ ਕਰਕੇ ਉਹਦਾ ਜਿਹੜਾ ਥੋੜ੍ਹਾ ਢਾਂਚਾ ਸੀ ਉਹ ਸਾਰਾ ਹੀ ਮਤਲਬ ਵਿਗੜ ਗਿਆ, ਅਤੇ ਉਹ ਬਿਲਕੁਲ ਠੀਕ ਹੋ ਰਿਹਾ ਹਰਨੀ ਵਾਲੇ ਮੰਡੀ ਦੇ ਵਿੱਚ। ਔਰ MLA ਸਾਹਿਬ ਨੇ ਬਿਲਕੁਲ ਸਾਨੂੰ ਇਹ ਕਿਹਾ ਹੋਇਆ ਕਿ ਪਾਣੀ ਲਿਫਟ ਕੀਤਾ ਜਾਵੇ, MLA ਸਾਹਿਬ ਮੋਟਰਾਂ ਦਾ ਵੀ ਇੰਤਜ਼ਾਮ ਕਰਕੇ ਭੇਜ ਰਹੇ ਨੇ 2-3, ਔਰ ਪੱਖਾ ਵੀ ਬਿਲਕੁਲ ਚੱਲੇਗਾ ਦੁਬਾਰਾ। ਔਰ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਪੱਖਾ ਬੰਦ ਹੋ ਗਿਆ, ਅਤੇ ਇਹਨਾਂ ਨੇ ਸਾਰਾ ਇਹਦੇ ਸਾਰਾ ਨਾਟਕ ਖੇਡਿਆ ਵੀ ਦਾ ਮੋਟਰਾਂ ਲੈ ਆਏ, ਉਹ ਕਰਤੀਆਂ, ਇਹ ਕਰਤੀਆਂ। ਗੱਲ ਤਾਂ ਇਹ, ਜਿਹੜੀਆਂ ਪਿਛਲੀ ਵਾਰ ਮੋਟਰ ਆਈਆਂ ਸੀ ਜੇ ਚਲਾਉਣੀਆਂ ਸੀ ਤਾਂ ਉਹ ਹੀ ਦੇ ਦਿੰਦੇ ਸਾਨੂੰ, ਅੱਜ ਤੋਂ ਮਹੀਨਾ ਪਹਿਲਾਂ ਉਹ ਕਿੱਥੇ ਸਨ? ਆਮਲਾ ਸਾਹਿਬ ਨੇ ਦਿੱਤੀਆਂ ਸੀ, ਉਹ ਕਿੱਥੇ ਨੇ? ਕਦੋਂ ਦਿੱਤੀਆਂ ਸੀ ਆਮਲਾ ਸਾਹਿਬ ਨੇ ਮੋਟਰਾਂ? 2020 'ਚ 3 ਮੋਟਰਾਂ ਦਿੱਤੀਆਂ ਸੀ ਉਹਨਾਂ ਨੇ, 2020 ਦੇ ਵਿੱਚ ਵੀ ਸਾਡੇ ਇੱਦਾਂ ਹੀ ਫਲੱਡ ਆਇਆ ਸੀ, ਉਦੋਂ ਉਹਨਾਂ ਨੇ 3 ਮੋਟਰਾਂ ਦਿੱਤੀਆਂ ਸੀ, ਪਰ ਉਹ 3 ਮੋਟਰਾਂ ਦਾ ਸਾਨੂੰ ਕੋਈ ਪਤਾ ਨਹੀਂ ਕਿੱਥੇ ਕਿੱਥੇ ਨਹੀਂ। ਉਹ ਤਾਂ ਪਿੰਡ ਵਾਸੀਆਂ ਕੋਲ ਹੀ ਹੋਣੀਆਂ, ਅਤੇ ਚਲੋ ਪਿੰਡ ਵਾਸੀਆਂ ਕੋਲ ਹੋਣੀਆਂ ਜਾਂ ਕਿਤੇ ਵੀ ਹੋਣੀਆਂ, ਪਰ ਸਾਨੂੰ ਨਹੀਂ ਪਤਾ ਉਹਨਾਂ ਬਾਰੇ ਕਿੱਥੇ ਨੇ। ਇਹ ਕਦੋਂ ਤੱਕ ਜਿਹੜਾ ਵਰਮਾ ਦੇ ਮੋਟਰ ਦੁਬਾਰਾ ਇੱਥੇ ਇੰਸਟਾਲ ਹੋ ਜਾਣਗੇ? ਮੈਂ ਹੁਣੇ ਅਰਨੀ ਵਾਲੇ ਤੋਂ ਆਇਆ, ਮਤਲਬ ਉਹਦੇ ਦੇਖ ਕੇ, ਪਰ ਉਹ ਥੋੜ੍ਹਾ ਜ਼ਿਆਦਾ ਹੀ ਮਤਲਬ ਫਲਡ ਪੈਣ ਕਰਕੇ ਉਹਦੇ ਵਿੱਚ, ਕੋਸ਼ਿਸ਼ ਇਹ ਆ ਕਿ ਕੱਲ੍ਹ ਤੱਕ, ਕੱਲ੍ਹ ਸ਼ਾਮ ਤੱਕ ਇੱਥੇ ਬਿਲਕੁਲ ਤੁਹਾਨੂੰ ਚਾਲੂ ਹਾਲਤ 'ਚ ਮਿਲੇਗਾ ਸਭ ਕੁਝ। ਮੁਲਿਆਵਾਲਾ ਤੋਂ ਸੁਖਦੀਪ ਸਿੰਘ ਕੁੜਿਆਣਾ ਦੀ ਰਿਪੋਰਟ। ਫ੍ਰੀ ਲੀਫ ਆਯੁਰਵੈਦਿਕ ਆਇਲ, 125 ਬਿਮਾਰੀਆਂ ਦਾ ਸੰਪੂਰਨ ਇਲਾਜ, ਜਿਵੇਂ ਗਠੀਆ, ਸਰਵਾਈਕਲ, ਮਾਈਗ੍ਰੇਨ ਅਤੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਦਰਦ ਕਿਉਂ ਨਾ ਹੁੰਦੀ ਹੋਵੇ, ਇੱਥੋਂ ਤੱਕ ਕਿ ਬਲੌਕੇਜ ਦੇ ਨਾਲ ਬਣੀਆਂ ਕਈ ਬਿਮਾਰੀਆਂ ਦਾ ਇੱਕੋ ਇੱਕ ਇਲਾਜ ਹੈ ਫ੍ਰੀ ਰਿਲੀਫ ਆਯੁਰਵੈਦਿਕ ਆਇਲ, ਯਾਨੀ ਕਿ 125 ਬਿਮਾਰੀਆਂ ਦਾ ਸੰਪੂਰਨ ਇਲਾਜ। ਫ੍ਰੀ ਰਿਲੀਫ ਵਿਜ਼ੀਲੈਕਸ ਵੇਟ ਲੂਸ, ਮੋਟਾਪੇ ਤੋਂ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਵਜ਼ਨ ਘਟਾਓ ਅਤੇ ਖੁਸ਼ ਹੋ ਜਾਓ। ਫ੍ਰੀ ਰਿਲੀਫ ਪਾਵਰ, ਮਰਦਾਨਾ ਕਮਜ਼ੋਰੀ ਨੂੰ ਖਤਮ ਕਰਦਾ ਹੈ ਅਤੇ ਨਰਕ ਭਰੀ ਜ਼ਿੰਦਗੀ ਵਿੱਚ ਲਿਆਉਂਦਾ ਹੈ ਰੌਣਕ। ਫ੍ਰੀ ਰਿਲੀਫ ਪਾਵਰ, ਕਬਜ਼ ਤੋਂ ਪਰੇਸ਼ਾਨ ਹੋਣ ਦੀ ਹੁਣ ਜ਼ਰੂਰਤ ਨਹੀਂ ਹੈ, ਕਬਜ਼ ਤੋਂ ਛੁਟਕਾਰਾ ਪਾਉਣ ਲਈ ਆ ਗਿਆ ਕਬਜ਼ ਹਰ ਚੂਰਨ। ਕਬਜ਼ ਹਰ ਚੂਰਨ ਨੂੰ ਅਪਣਾਓ ਅਤੇ ਕਬਜ਼ ਤੋਂ ਛੁਟਕਾਰਾ ਪਾਓ। ਹੁਣ ਤੱਕ ਲੱਖਾਂ ਮਰੀਜ਼ ਲੈ ਚੁੱਕੇ ਨੇ ਫਾਇਦਾ। ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ 94784 84087।
नंबर एक बार फिर तुसी नोट कर सकते हो 9478484087।